सत श्री अकाल जी सारिਆਂ ਨੂੰ। ਤੇ मैं ਤੁਹਾਡੇ ਸਾਰਿਆਂ ਲਈ ਅੱਜ ਵੱਟਾਂ ਵਾਲੀ ਦਸਤਾਰ ਦੀ ਵੀਡੀਓ ਲੈ ਕੇ ਆਇਆ ਹਾਂ ਤੇ ਉਮੀਦ ਕਰਦਾ ਤੁਹਾਨੂੰ ਦਸਤਾਰ ਦੀ ਵੀਡੀਓ ਵਧੀਆ ਲੱਗੂਗੀ। ਤੇ ਹਾਂਜੀ ਸਭ ਤੋਂ ਪਹਿਲਾਂ ਤੁਸੀਂ ਇੱਕ ਸਾਈਡ ਤੇ ਆਪਣਾ ਢਿੱਲਾ ਜੂੜਾ ਕਰ ਲੈਣਾ ਆ। ਤੇ ਹਾਂਜੀ ਜਿਹੜੀ ਆਪਣੀ ਬੇਸ ਹੋਊਗੀ ਉਹ 1 ਮੀਟਰ ਦੀ ਬੇਸ ਹੋਊਗੀ। ਹਾਂਜੀ ਜਿਹੜੇ ਆਪਣੇ ਵੀਰ ਕਟਿੰਗ ਵਾਲੇ ਆ ਸਭ ਤੋਂ ਪਹਿਲਾਂ ਉਹਨਾਂ ਲਈ ਹਾਂਜੀ ਉਹਨਾਂ ਦੇ ਕਿਉਂਕਿ ਉਹਨਾਂ ਦੇ ਕੇਸ ਤੇ ਹੁੰਦੇ ਨਹੀਂ ਆ ਤੇ ਉਹਨਾਂ ਨੇ ਕੀ ਕਰਨਾ ਆ ਕਿ ਆਪਣਾ ਕੋਈ ਵੀ ਅੱਧੇ ਮੀਟਰ ਦਾ ਕੱਪੜਾ ਲੈ ਕੇ ਉਹਨੂੰ ਤੈਅ ਲਾ ਕੇ ਜਿਹੜੀ ਸਾਈਡ ਤੇ ਮੈਂ ਜੂੜਾ ਕੀਤਾ ਹੈ ਤੁਸੀਂ ਉਹ ਸਾਈਡ ਤੇ ਕੱਪੜੇ ਨੂੰ ਰੱਖ ਕੇ ਤੇ ਉੱਪਰਲੀ ਸਾਈਡ 1 ਮੀਟਰ ਦਾ ਕੱਪੜਾ ਜਿਹੜਾ 1 ਮੀਟਰ ਦੇ ਕੱਪੜੇ ਨਾਲ ਸਿਰ ਕਵਰ ਕਰ ਲੈਣਾ ਆ ਤਾਂ ਜੋ ਕਿ ਤੁਹਾਡਾ ਬੇਸ ਜਿਹੜਾ ਵਧੀਆ ਬਣ ਜੇ। ਤੇ ਹਾਂਜੀ ਬਾਕੀ ਜਿਹੜੇ ਮੇਰੇ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜਾ ਕੇ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਓ ਕਿਉਂਕਿ ਜਿਹੜੀ ਵੀ ਮੈਂ ਨਵੀਂ ਵੀਡੀਓ ਪਾਵਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਹਾਂਜੀ ਬੈਲ ਆਈਕਨ ਨੂੰ ਵੀ ਕਲਿੱਕ ਕਰ ਲਿਓ। ਤੇ ਹਾਂਜੀ ਮੈਂ ਆਪਣੀ ਵੌਇਸ ਰਿਕਾਰਡਿੰਗ ਤਾਂ ਕਰਕੇ ਕਰਦਾ ਪਿਆ ਕਿ ਕਈਆਂ ਵੀਰਾਂ ਨੂੰ ਪਤਾ ਨਹੀਂ ਲੱਗਦਾ ਕਿ ਬੇਸ 'ਤੇ ਕਿੱਥੋਂ ਕਿੰਨਾ ਕੱਪੜਾ ਦਿੱਤਾ ਆ ਤਾਂ ਕਰਕੇ ਮੈਂ ਵੀਡੀਓ ਦੀ ਜਿਹੜੀ ਵੌਇਸ ਆ ਰਿਕਾਰਡਿੰਗ ਕਰਦਾ ਪਿਆ ਆ। ਬਾਕੀ ਉਮੀਦ ਕਰਾਂਗਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਹੋਰ ਵੀ ਮੈਂ ਵਧੀਆ ਕੁਆਲਿਟੀ 'ਚ ਤੁਹਾਡੇ ਤੱਕ ਵਧੀਆ ਵੀਡੀਓ ਲੈ ਕੇ ਆਊਂਗਾ। ਤੇ ਚਲੋ ਹੁਣ ਵੱਧਦੇ ਹਾਂ ਦਸਤਾਰ ਵੱਲ। ਤੇ ਤੁਸੀਂ ਸਾਰੇ ਜਣੇ ਹੁਣ ਦੇਖੋ ਮੈਂ ਕਿੱਦਾਂ ਦਸਤਾਰ ਸਜਾਉਣਾ ਆ। 7.5 ਮੀਟਰ ਦੀ ਦਸਤਾਰ ਆ, ਰੂਪੀਆ ਦਾ ਕੱਪੜਾ ਆ। ਤੇ ਸਾਰੇ ਜਣੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ, ਬਹੁਤ ਮਿਹਨਤ ਲੱਗੀ ਆ ਵੀਡੀਓ ਤੇ ਬਹੁਤ ਵਧੀਆ ਵੀਡੀਓ ਬਣੀ ਆ। ਬਾਕੀ ਕਮੈਂਟ ਜ਼ਰੂਰ ਕਰਿਓ ਕਿ ਨੈਕਸਟ ਵੀਡੀਓ ਕਿਹੜੀ ਪੱਗ ਤੇ ਆਏ।